ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਚੈਨਲ ਪੰਜਾਬ ਵੈਦਰ 'ਤੇ ਸਵਾਗਤ ਹੈ ਤੁਹਾਡਾ ਸਭ ਦਾ। ਅੱਜ 1 ਸਤੰਬਰ ਰਾਤ ਦੇ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਸੋ ਇਹਦੇ ਵਿੱਚ ਪਹਿਲਾਂ ਤਾਜ਼ਾ ਸੈਟੇਲਾਈਟ ਤਸਵੀਰ ਦੇਖ ਰਹੇ ਹਾਂ ਕਿ ਪੰਜਾਬ ਦਾ ਮੌਸਮ ਇਸ ਵੇਲੇ ਸਾਫ਼ ਹੈ, ਪਰ ਪੂਰਬੀ ਪਾਸਿਓਂ ਕੁਝ ਬੱਦਲੀ ਸਿਸਟਮ ਨੇ ਜਿਹੜੇ ਪੰਜਾਬ ਨੂੰ ਅੱਜ ਰਾਤ ਦੇ ਸਮੇਂ ਪ੍ਰਭਾਵਿਤ ਕਰਨਗੇ ਥੋੜ੍ਹਾ ਬਹੁਤ। ਪਹਿਲਾਂ ਦੇਰ ਸ਼ਾਮ ਤੋਂ ਲੈ ਕੇ ਅੱਧੀ ਰਾਤ ਤੱਕ ਦਾ ਮੌਸਮ ਫਿਲਹਾਲ ਠੀਕ ਠਾਕ ਰਹੇਗਾ, ਕੋਈ ਬੱਦਲਵਾਈ ਜਾਂ ਮੀਂਹ ਦੇ ਅਸਰ ਘੱਟ ਹੋਣਗੇ। ਅਤੇ ਅੱਧੀ ਰਾਤ ਤੋਂ ਬਾਅਦ ਸਵੇਰ ਦੇ ਪਹਿਲੇ ਘੰਟੇ ਜਾਂ ਤੜਕਸਾਰ ਦੇ ਆਸ ਪਾਸ ਆਪਾਂ ਨੂੰ ਪੰਜਾਬ ਦੇ ਪੂਰਬੀ ਅਤੇ ਕੁਝ ਦੱਖਣ ਪੂਰਬੀ ਅਤੇ ਨਾਲ ਉੱਤਰੀ ਖੇਤਰ ਇਹਨਾਂ ਭਾਗਾਂ ਵਿੱਚ ਬੱਦਲਾਂ ਦੀ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਟੁੱਟਵੇਂ ਰੂਪ ਵਿੱਚ ਇਲਾਕੇ ਹੋਣਗੇ ਜਿਵੇਂ ਚੰਡੀਗੜ੍ਹ, ਮੋਹਾਲੀ, ਕੁਰਾਲੀ ਸਾਈਡ ਤੋਂ ਲੈ ਕੇ ਪਟਿਆਲਾ, ਫਤਿਹਗੜ੍ਹ ਸਾਹਿਬ ਦੇ ਇਲਾਕੇ, ਕੁਝ ਸੰਗਰੂਰ ਤੋਂ ਲੈ ਕੇ ਮਾਨਸਾ, ਬਠਿੰਡਾ ਦੇ ਇਲਾਕੇ ਆ ਸਕਦੇ ਨੇ, ਲੁਧਿਆਣੇ ਦੇ ਪੂਰਬੀ ਹਿੱਸੇ, ਅਤੇ ਥੋੜ੍ਹਾ ਜਿਹਾ ਉੱਤਰ ਵੱਲ ਨੂੰ ਚਲੀਏ ਤਾਂ ਨੰਗਲ, ਅਨੰਦਪੁਰ ਸਾਹਿਬ ਤੋਂ ਲੈ ਕੇ ਨਵਾਂ ਸ਼ਹਿਰ ਦੇ ਹਿੱਸੇ ਹੋ ਗਏ, ਗੜਸ਼ੰਕਰ, ਰਾਹੋਂ ਹੋ ਗਿਆ, ਕੁਝ ਆਪਣੇ ਹਿਮਾਚਲ ਦੇ ਨੇੜਲੇ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ। ਸੋ ਇਹਨਾਂ ਹਿੱਸਿਆਂ ਦੇ ਵਿੱਚ ਆਪਾਂ ਨੂੰ ਬੱਦਲਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਅਤੇ ਇਹਨਾਂ ਭਾਗਾਂ ਵਿੱਚ ਬੱਦਲਾਂ ਦੀ ਗਰਜ ਚਮਕ ਅਤੇ ਮੀਂਹ ਦੇ ਹਾਲਾਤ ਟੁੱਟਵੇਂ ਪੈਚੀ ਰੂਪ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਕੁਝ ਸਵੇਰ ਦੇ ਪਹਿਲੇ ਘੰਟਿਆਂ ਦੇ ਆਸ ਪਾਸ ਜਾਂ ਅੱਧੀ ਰਾਤ ਤੋਂ ਬਾਅਦ ਤੜਕੇ ਸਮੇਂ ਦੇ ਜਿਹੜੇ ਘੰਟੇ ਹੋਣਗੇ ਉਹਦੇ ਵਿੱਚ ਆਪਾਂ ਨੂੰ ਇਹਦੇ ਪ੍ਰਸੈਂਟੇਜ ਦੀ ਗੱਲ ਕਰਦਾ ਲਗਭਗ 30 ਤੋਂ ਲੈ ਕੇ 40-45% ਦੇ ਅਸਾਰ ਨੇ ਕਿ ਇਹਨਾਂ ਭਾਗਾਂ ਵਿੱਚ ਬੱਦਲੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਅਤੇ ਥੋੜ੍ਹੇ ਬਹੁਤ ਹਿੱਸੇ ਜਿਹੜੇ ਰਾਜਸਥਾਨ ਦੇ ਨੇੜਲੇ ਨੇ ਜਿਵੇਂ ਮਾਨਸੇ ਤੋਂ ਬਾਅਦ ਬਠਿੰਡੇ ਦੇ ਇਲਾਕੇ ਹੋ ਗਏ ਜਾਂ ਫਾਜ਼ਿਲਕਾ, ਮੁਕਤਸਰ ਸਾਹਿਬ ਦੇ ਆਸ ਪਾਸ ਦੇ ਇਲਾਕੇ, ਇਹਨਾਂ ਇਲਾਕਿਆਂ ਵਿੱਚ ਵੀ 10-20% ਸੰਭਾਵਨਾ ਬਣ ਰਹੀ ਹੈ ਕਿ ਕੁਝ ਮੌਸਮੀ ਹਲਚਲ ਹੋ ਸਕਦੀ ਹੈ ਆਪਾਂ ਨੂੰ ਅੱਧੀ ਰਾਤ ਤੋਂ ਬਾਅਦ ਦੇ ਸਮੇਂ ਵਿੱਚ। ਬਾਕੀ ਹਿੱਸਿਆਂ ਦਾ ਮੌਸਮ ਠੀਕ ਠਾਕ ਰਹੇਗਾ, ਅਤੇ ਕੱਲ੍ਹ ਸਵੇਰ ਤੋਂ ਪੰਜਾਬ ਦੇ ਕੁਝ ਹੋਰ ਹਿੱਸਿਆਂ ਵਿੱਚ ਛੋਟੀ ਮੋਟੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਜਿਹਦੀ ਅਪਡੇਟ ਆਪਾਂ ਸਵੇਰ ਦੀ ਵੀਡੀਓ ਵਿੱਚ ਤਾਜ਼ਾ ਰੂਪ ਵਿੱਚ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ।